इनाम रख दिंदे हो तुसीं ट्रैक्टर गड्डियां मोटरसाइकिल, लेकिन ओवर 6-4 360 कोई ग्राउंड नहीं हुंदा, पिछे टेंट ला लैंदे हो तुसीं, तां मैं उस चीज दे खिलाफ हां। एक बार अनाउंसमेंट की जिथे भी 10-10 आवर हो गए पूरे पंजाब कि मैं सीरीज वाले 21 रुपए मेरे पेटीएम करा लिया करो। पता करते स्टार खिलाड़ी ने, लेकिन मन उत्थे दुखी हुंदा जिथे बाकी 9 सिर्फ कल्ली फील्डिंग करके आ जांदे। कई प्लेयर एहो जिहे, मतलब कि मेरे हम उम्र ही ला लो, एहो जिहे प्लेयर कल्ली कीपिंग करदे बेचारे चले जांदे। एक कुर्ते मजामे वाला जिन्हों नॉलेज नहीं है, तुसी उहनू अंपायर खड़ा दें। तुसी गए सी चकेरियां, चकेरियां रोहित चंडीगढ़ आउट सी की मैं उत्थे देख रहा सी, पर मैं मौके ते ग्राउंड दे विच नहीं सी अंपायर जो मैं जज करा। मैं नहीं मानदा वो आउट सीगा, उत्थे कोई चज दा अंपायर लांदे कोई करे बिना भी टीम अजकल आपस च सहमति कर लैंदी, फाइनल अद्धो अद्ध कर लांगे, हुंदा कि नहीं हुंदा? हुंदा हुंदा, श्योर हुंदा जी, देखिया तुसी? बिल्कुल बिल्कुल। मैं बीसीसीआई चाहे गल सुन ले, मैं मानहानी दा दावा भी ठोका मैंने। हेलो हाय, की हाल चाल सारे नू, मेरे वालों प्यार अते सत्कार भाई, सत श्री अकाल। हर वार तुहाडी मुलाकात क्रिकेट दे किहो जिहे अजूबे नाल, इहो जिहे सितारे नाल करवाउने आ जिन्हें क्रिकेट दी दुनिया दे विच रह के एक चंगा वखरा नाउ कमाया हुंदा है या क्रिकेट दी सेवा कीती हुंदी है। ठीक इहो जी एक मिसाल कोस्को क्रिकेट दे विच अक्सर इहनां नू किंग खान कहा जांदा, ते जे गल करां अक्सर विवादां दे विच वी रहिंदे आ, फेसबुक दी लाइव दी गल हो गई बेशक दी। सो सारे सवाल गल्लां बातां करन नू भाई सड़न नाल भाई वजीर अली, की हाल चाल है जी? सारे भरावां नू सति श्री अकाल, नमस्कार, आदाब। ते समरी जी मेरे को आए, बहुत बहुत धन्यवाद इन्हां दा, धन्यवाद तुहाडा, तुसीं साडे लई समां कढ़िया। नहीं नहीं कोई नहीं, पिछे मैच चल रहा ते विचों समां कढ़ के तुसीं पहुंचे। शुरुआत दे विच जे गल करां, किन्ने साल हो गए जी क्रिकेट खेडदे नू, गल करी शुरुआत तो? मेरे हिसाब नाल इस टाइम कास्को दा सब तो वेटरन खिलाड़ी मैं ही है, क्योंकि मैनू मेरे हिसाब नाल 23-24 साल हो गए क्रिकेट खेलदे नू। मेरी उम्र हो गई नियर अबाउट 37-38 साल हो गई, ते 12-13 साल दा मैं खेलन लग गया सी अंडर 90, तुसीं ला लो 93 च मैं अंडर 13 ही साल खेल के आया सीगा। अच्छा जी, हां जी, ते मेरा बोर्न उस तों बाद दा जी। ते कमाल दी गल है कि तुसीं इन्ने साल क्रिकेट दे नाल हजे भी जुड़े होए हो। बिल्कुल। परिवार दे विच कौन कौन है? परिवार दे विच असीं 3 ब्रदर है, मैं सब तों छोटा है, ते एक सिस्टर ने, सब मैरिड ने, सब तों छोटा मैं ही है। घर वालों कदे भी कोई डांट नहीं, क्योंकि पता की हुंदा पेरेंट्स नूं इह हुंदा बच्चे नशे वाल ना जान, ते उदो नशे वाला तां अपने तों लैणा देणा दूर दूर तक ही है नहीं गा। घरदिआं नूं जदों पता हुंदा है बच्चा गलत रस्ते नहीं जा रहा, स्पोर्ट्स नूं अगे लैके जा रहा है, ते बाकी जदों घरे न्यूज़ पेपर वगैरह या किते भी खबर मिलदी है तां घरदे लगभग खुश ही हुंदे ने। अजकल तां बेटा भी 6 साल दा हो गया, पुछदा है कि पापा जीते या हारे, तो बड़ा मोटिवेशन मिलदा उस चीज़। मोटिवेशन मिलदा। बट जदों तुसीं फेसबुक ते उत्ते आके लाइव होके बोलदे हो कि अज आ खेड दे विच कमी चल रही है, अज आ कुछ हो रहा क्रिकेट दे विच, उदों घर दे की कहिंदे ने वी तुसीं अज की गल? रिश्तेदार भी देखदे आ? नहीं देखदे ने, लेकिन उह वी इस चीज़ नूं सही समझदे, क्योंकि पता भाजी की गल है कि एक चीज़ नूं 25 सालां तों आपां देख रहे हां, उहदे विच जी रहे हां, लेकिन जदों उह च कमी आंदी ने फिर मन दुखदा है, फिर पड़ास कित्थे कढ़ीए? फेसबुक ते कढ़ सकदे, होर तां किते कढ़ नहीं सकदे। ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀਆਂ ਕਮੀਆਂ ਤੁਸੀਂ ਬਹਿ ਕੇ ਫੇਸਬੁੱਕ ਦੇ ਘਰਾਂ ਦੇ ਵਿੱਚ ਬਹਿ ਕੇ ਦੱਸਦੇ ਹੋ, ਬੇਸ਼ੱਕ ਤੁਹਾਡੀ ਆਵਾਜ਼ ਸੋਸ਼ਲ ਮੀਡੀਆ ਰਾਹੀਂ ਬੜੀ ਦੂਰ ਤੱਕ ਚਲੀ ਜਾਂਦੀ ਹੈ, ਹੋ ਸਕਦਾ ਕਿ ਤੁਸੀਂ ਇਹਦੀ ਕਮੇਟੀ ਬਣਾਓ ਕ੍ਰਿਕਟ ਨੂੰ, ਜਿੱਦਾਂ ਕਬੱਡੀ ਇੰਨੀ ਪ੍ਰਮੋਟ ਹੋ ਗਈ, ਕ੍ਰਿਕਟ ਵੀ ਹੋ ਸਕਦੀ ਹੈ? ਕਮੇਟੀ ਨਹੀਂ ਬਣ ਸਕਦੀ ਮੇਰੇ ਹਿਸਾਬ ਨਾਲ, ਕਿਉਂਕਿ ਹਰ ਪਿੰਡ ਦਾ ਆਪਦੇ ਰੂਲਸ ਹੁੰਦੇ ਨੇ, ਕਿਉਂਕਿ ਹਰ ਟੀਮ ਨੂੰ ਆਪਦਾ ਸਟਾਰ ਖਿਲਾੜੀ ਚਾਹੀਦਾ, ਉਹਨਾਂ 'ਚ ਖੇਲ ਲਏ ਉਹ ਜਿੱਤ ਜਾਣ, ਇਦੋਂ ਵੱਧ ਕੇ ਉਹਨਾਂ ਨੂੰ ਕੁਛ ਨਹੀਂ ਹੈ। ਮੈਂ ਨਹੀਂ ਮੰਨਦਾ ਕਿ ਕਮੇਟੀ ਕੋਈ ਬਣਦੀ ਹੈ ਜਾਂ ਬਣੇਗੀ, ਲੇਕਿਨ ਮੈਂ ਅੱਜ ਤੱਕ ਦੀ ਜੋ ਕ੍ਰਿਕਟ ਹੈ ਨਾ, ਇੱਕ ਪੇਜ ਬਣਿਆ ਸੀ ਪਾਊ ਨੇ ਜੋ ਬਣਾਇਆ ਸੀ, ਮੈਂ ਮਤਲਬ ਕਿ ਬੜੇ ਦਿਲੋਂ ਉਸ ਚੀਜ਼ ਦੀ ਰਿਸਪੈਕਟ ਕਰਦਾ ਕਿ ਉਹਦੇ ਕਰਕੇ ਕ੍ਰਿਕਟ ਅੱਜ ਇੱਥੇ ਹੈ, ਨਹੀਂ ਤਾਂ ਕਿਸੇ ਨੂੰ ਕੀ ਪਤਾ ਕੌਣ ਕਿੱਥੇ ਖੇਡ ਰਿਹਾ। ਹੁਣ ਜਿਸੇ ਤੁਸੀਂ ਲਾ ਲਓ ਕਿ ਮੈਂ ਲਾਈਵ ਹੋ ਕੇ ਕੋਈ ਵੀ ਕਮੀ ਹੈ ਪੰਜਾਬ 'ਚ ਕ੍ਰਿਕਟ 'ਚ, ਮੈਂ ਉਹ ਦੱਸ ਦਿੰਦਾ ਤਾਂ ਅੱਗੇ ਜਾਂਦੀ ਹੈ ਨਾ, ਤਾਂ ਸਾਡੇ ਵਾਸਤੇ ਇੰਨਾ ਹੀ ਬਹੁਤ ਹੈ। ਲੇਕਿਨ ਜੋ ਅਸੀਂ ਬੋਲਦੇ ਹਾਂ ਉਹ 'ਚ 10% ਵੀ ਜੇ ਕਿਤੇ ਪੰਜਾਬ ਦੀ ਕ੍ਰਿਕਟ ਅੱਗੇ ਚੱਲ ਜਾਏ ਨਾ, ਅਤੇ ਰੋਲੇ ਰੱਪੇ ਤੋਂ ਬਿਨਾਂ ਹੋ ਜਾਏ, ਵਧੀਆ ਕ੍ਰਿਕਟ ਹੋ ਜਾਏ, ਤਾਂ ਮੈਂ ਕਹਿੰਦਾ ਸਾਡਾ ਉਹ ਲਾਈਵ ਹੋਣਾ, ਸਾਡੀ 25 ਸਾਲ ਕ੍ਰਿਕਟ ਖੇਲਣਾ, ਉਹ ਸਫਲ ਹੋ ਗਈ ਮੇਰੇ ਹਿਸਾਬ ਨਾਲ। ਪਰ ਦੇਖਿਆ ਜਾਵੇ ਕਿਤੇ ਨਾ ਕਿਤੇ ਉਹਦਾ ਗਲਤ ਇਫੈਕਟ ਵੀ ਤਾਂ ਪੈਂਦਾ, ਵੀ ਕਹਿੰਦੇ ਆ ਕਮੀਆਂ ਨੇ ਜਾਂ ਪਲੇਅਰ ਦੀ ਕੰਟਰੋਵਰਸੀਜ਼ ਹੋ ਜਾਂਦੀਆਂ ਨੇ ਆਪਸ ਦੇ ਵਿੱਚ। ਦੇਖੋ ਜੀ, ਇਹ ਤਾਂ ਇੰਟਰਨੈਸ਼ਨਲ ਕ੍ਰਿਕਟ ਚ ਆਉਂਦਾ, ਆਪਣੀ ਟੈਨਿਸ ਕ੍ਰਿਕਟ ਹੈ, ਕਿੱਥੇ ਨਹੀਂ ਹੁੰਦੀ,
ਹੁਣ ਰੋਹਿਤ ਸ਼ਰਮਾ ਦਾ ਰੋਲਾ ਪਿਆ ਹੋਇਆ ਕਿ ਬਾਹਰ ਨਿਕਲ ਗਏ ਇਹ ਚੱਲਦਾ ਰਹਿਣਾ ਇਹ ਚੀਜ਼ਾਂ ਨੂੰ ਤੁਸੀਂ ਗਰਾਊਂਡ ਤੋਂ ਬਾਹਰ ਦੀਆਂ ਚੀਜ਼ਾਂ ਛੱਡ ਦੋ ਜੋ ਆਪਾਂ ਨੂੰ ਸਹੀ ਚੀਜ਼ ਚਾਹੀਦੀ ਉਹ ਗਰਾਊਂਡ ਦੇ ਵਿੱਚ ਚਾਹੀਦੀ ਹੈ ਤੁਹਾਨੂੰ ਪਿਛਲੇ 25 ਸਾਲ ਤੁਸੀਂ ਕ੍ਰਿਕਟ ਦੇ ਨਾਲ ਜੁੜੇ ਹੋਏ ਹੋ ਟੈਨਿਸ ਨਾਲ ਜੁੜੇ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਅੱਜ ਕੱਲ੍ਹ ਟੈਨਿਸ ਵੀ ਚੰਗੇ ਤੌਰ ਤੇ ਖੇਡ ਰਹੇ ਹੋ ਟੈਨਿਸ ਤਾਂ ਲਗਭਗ 12-13 ਸਾਲ ਹੀ ਹੋ ਗਏ ਚੰਗੇ ਤੌਰ ਤੇ ਤਾਂ ਨਹੀਂ ਕਹਿ ਸਕਦੇ ਹੁਣ ਉਮਰ ਹੋ ਗਈ ਹੈ ਕਾਫੀ ਪਿੰਡਾਂ 'ਚ ਜਾਇਆ ਨਹੀਂ ਆਉਂਦਾ ਨਾ ਇੰਨਾ ਟਾਈਮ ਹੁੰਦਾ ਕੰਮ ਛੱਡ ਕੇ ਜਾ ਸਕਦੇ ਹਾਂ ਕੋਈ ਲੀਗ ਵਗੈਰਾ ਖੇਡ ਰਹੇ ਹਾਂ ਚਲੋ ਉਸ ਨਾਲ ਟਾਈਮ ਪਾਸ ਹੋ ਰਿਹਾ ਹੈ ਇੱਕ ਪੰਜਾਬੀ 'ਚ ਕਹਿੰਦੇ ਕਿ ਕੀੜਾ ਨਹੀਂ ਮਰਦਾ ਕ੍ਰਿਕਟ ਦਾ ਤੇ ਉਹ ਰੱਬ ਕਰੇ ਕਿਸੇ ਦਾ ਮਰਨਾ ਵੀ ਨਹੀਂ ਚਾਹੀਦਾ ਲਾਈਫ ਟਾਈਮ ਮੇਰਾ ਬੜਾ ਸੁਪਨਾ ਹੈ ਕਿ ਮੈਂ ਤੇ ਮੇਰਾ ਬੇਟਾ ਇਕੱਠੇ ਖੇਡੀਏ ਇਕੱਠੇ ਖੇਡੀਏ ਸਾਡਾ ਵੀ ਇਹ ਸੁਪਨਾ ਸੀ ਲੇਕਿਨ ਸਾਡਾ ਸੱਚ ਹੋਇਆ ਸੀਗਾ ਮੇਰੇ ਡੈਡ ਦੇ ਤੇ ਮੇਰਾ ਫਿਰ ਤਾਂ ਤੁਸੀਂ ਬਹੁਤ ਹੀ ਖੁਸ਼ ਨਸੀਬ ਹੋ ਤੇ ਮੈਂ ਹੋਪ ਕਰੂੰਗਾ ਕਿ ਮੈਂ ਵੀ ਤੁਹਾਡੇ ਤਰ੍ਹਾਂ ਇਹੋ ਜਿਹਾ ਕੁਝ ਕਰਾਂ ਮੈਂ ਅਗਲਾ ਸਵਾਲ ਮੇਰਾ ਇਹ ਹੈ ਕਿ ਪਿਛਲੇ 10 ਸਾਲਾਂ ਦੇ ਵਿੱਚ ਦੇਖਿਆ ਜਾਵੇ ਤਾਂ ਕ੍ਰਿਕਟ ਪ੍ਰਮੋਟ ਤਾਂ ਬਹੁਤ ਹੋਈ ਹੈ ਬਹੁਤ ਹੋਈ ਹੈ ਨਾਮ ਬਹੁਤ ਵੱਧ ਗਏ ਪਲੇਅਰਾਂ ਦੇ ਨਾਮ ਹੋਣ ਲੱਗ ਗਏ ਸਨਮਾਨ ਪਲੇਅਰਾਂ ਦੇ ਵੱਖਰੇ ਹੋਣ ਲੱਗ ਗਏ ਪਰ ਤੁਸੀਂ ਅੱਜ ਵੀ ਫਿਰ ਇਹ ਗੱਲ ਕਹਿ ਰਹੇ ਹੋ ਕਿ ਕ੍ਰਿਕਟ 'ਚ ਕਮੀਆਂ ਬਹੁਤ ਨੇ ਤੁਸੀਂ ਉਦੋਂ ਕਮੀਆਂ ਕਿੰਨੀਆਂ ਸੀਗੀਆਂ ਉਦੋਂ ਕਮੇਟੀਆਂ ਡਾਇਰੈਕਟ ਫਾਈਨਲ ਖੇਡਦੀਆਂ ਸੀਗੀਆਂ ਚਾਹੇ ਖੇਲਦੀਆਂ ਸੀਗੀਆਂ ਲੇਕਿਨ ਅੱਜ ਨਾਲੋਂ ਮੈਂ ਕ੍ਰਿਕਟ ਪਹਿਲਾਂ ਦੀ ਬੈਸਟ ਮੰਨਦਾ ਉਹਦਾ ਰੀਜ਼ਨ ਤੁਹਾਨੂੰ ਮੈਂ ਦੱਸਦਾ ਅੱਗੇ ਓਵਰ 8 ਹੁੰਦੇ ਸੀ 10 ਓਵਰ ਹੁੰਦੇ ਸੀਗੇ ਗਰਾਊਂਡ ਵੱਡੇ ਹੁੰਦੇ ਸੀ ਯਾਰ ਤੁਸੀਂ ਬਾਹਰ ਲੰਗਰ ਲਾ ਰਹੇ ਹੋ ਲੱਖ ਲੱਖ ਡੇਢ ਡੇਢ ਲੱਖ ਰੁਪਏ ਲੰਗਰ ਦੇ ਲਾ ਰਹੇ ਹੋ ਲੰਗਰ ਤਾਂ ਆਪਾਂ ਕਿਸੇ ਵਿਆਹ ਸ਼ਾਦੀ ਜਾਂਦੇ ਆਪਾਂ ਉੱਥੇ ਖਾ ਸਕਦੇ ਅੱਜ ਘਰੋਂ ਅੱਜ ਕੱਲ੍ਹ ਹਰ ਕੋਈ ਬੰਦਾ ਸਹੀ ਹੈ ਕਿਸੇ ਚੰਗੇ ਰੈਸਟੋਰੈਂਟ ਜਾ ਕੇ ਖਾ ਸਕਦਾ ਲੇਕਿਨ ਤੁਸੀਂ ਉਹ ਪੈਸਾ ਗਰਾਊਂਡ ਦੇ ਵਿੱਚ ਕਿਉਂ ਨਹੀਂ ਲਾਉਂਦੇ ਇਨਾਮ ਰੱਖ ਦਿੰਦੇ ਹੋ ਤੁਸੀਂ ਟਰੈਕਟਰ ਗੱਡੀਆਂ ਮੋਟਰਸਾਈਕਲ ਲੇਕਿਨ ਓਵਰ 6-4 360 ਕੋਈ ਗਰਾਊਂਡ ਨਹੀਂ ਹੁੰਦਾ ਪਿੱਛੇ ਟੈਂਟ ਲਾ ਲੈਂਦੇ ਹੋ ਤੁਸੀਂ ਤਾਂ ਮੈਂ ਉਸ ਚੀਜ਼ ਦੇ ਖਿਲਾਫ ਹੈ ਮੈਂ ਤਾਂ ਕਹਿੰਦਾ ਇੱਕ ਵਾਰੀ ਮੈਂ ਅਨਾਊਂਸਮੈਂਟ ਕੀਤੀ ਸੀ ਵੀ ਜਿੱਥੇ ਵੀ 10-10 ਆਵਰ ਹੋਣਗੇ ਪੂਰੇ ਪੰਜਾਬ 'ਚ ਕਿਤੇ ਵੀ ਉੱਥੇ ਮੈਂ ਉਹਦੀ ਸੀਰੀਜ਼ ਵਾਲੇ ਨੂੰ 2100 ਰੁਪਏ ਮੈਂ ਇੱਥੋਂ ਪੇਟੀਐਮ ਕਰਾ ਲਿਆ ਕਰੋ 5-7 ਦਿਨ ਉਹ ਗੱਲ ਚੱਲੀ ਮੈਥੋਂ ਕਰਵਾਉਂਦੇ ਵੀ ਲੇਕਿਨ ਅੱਜ 10 ਆਵਰ ਤਾਂ ਦੇਖਣ ਦੀ ਦੂਰ ਦੀ ਗੱਲ ਹੋ ਗਈ ਤਾਂ ਇਸ ਕਰਕੇ ਪਤਾ ਕੀ ਪਲੇਅਰ ਪਸੰਦ ਕਰਦੇ ਆ ਉਹ 4-5 ਗੇਂਦਾਂ ਦਾ ਓਵਰ ਤੇ 2 ਓਵਰਾਂ ਦੇ ਮੈਚ ਉਹ ਪਸੰਦ ਕੌਣ ਕਰਦਾ ਹੈ ਉਹ ਜਿਹੜੇ ਸਟਾਰ ਖਿਲਾੜੀ ਨੇ ਦਰਸ਼ਕ ਵੀ ਪਸੰਦ ਕਰਦੇ ਨੇ ਦਰਸ਼ਕ ਕਰਦੇ ਨੇ ਮੇਰੀ ਗੱਲ ਤਾਂ ਸੁਣੋ ਨਾ ਫਿਰ ਤਾਂ 2-2 ਡਬਲ ਵਿਕਟ ਚਲਾ ਦੋ ਟੂਰਨਾਮੈਂਟ 2-2 ਪਲੇਅਰ ਖੇਲਣ ਜਿਹੜਾ ਇੱਕ ਬੱਚਾ ਤੜਕੇ ਘਰੋਂ ਉੱਠ ਕੇ ਆਂਦਾ ਘਰੇ ਕਹਿ ਕੇ ਆਂਦਾ ਮੈਂ ਕ੍ਰਿਕਟ ਖੇਲਣ ਚੱਲਣਾ ਮੇਰਾ ਮੈਚ ਲਾਈਵ ਹੈ ਉਹਦੀ 2-2 3-3 ਮਹੀਨੇ ਤੁਸੀਂ ਦੇਖ ਲਓ ਨਾ ਬੈਟਿੰਗ ਆਉਂਦੀ ਨਾ ਬੋਲਿੰਗ ਆਉਂਦੀ ਫੀਲਡਿੰਗ ਕਰਕੇ ਐਂਟਰੀ ਦੇ ਕੇ ਚਲੇ ਜਾਂਦਾ ਫਿਰ ਕ੍ਰਿਕਟ ਤਾਂ ਉਹ ਸਟਾਰਾਂ ਜੋ ਹੋਰ ਨਵਾਂ ਪਲੇਅਰ ਅੱਗੇ ਆਉਣ ਦਾ ਮੌਕਾ ਨਹੀਂ ਮਿਲਦਾ ਮੈਂ ਕਿਸੇ ਜਿਹੜੇ ਸਟਾਰ ਹੈ ਮੈਂ ਉਹਨਾਂ ਦੇ ਖਿਲਾਫ ਨਹੀਂ ਹੈ ਦੇਖੋ ਅਗਲੇ ਨੇ ਮਿਹਨਤ ਕੀਤੀ ਆਪਣਾ ਨਾਮ ਬਣਾਇਆ ਲੇਕਿਨ ਮਨ ਉੱਥੇ ਦੁਖੀ ਹੁੰਦਾ ਜਿੱਥੇ ਬਾਕੀ 9 ਸਿਰਫ ਇਕੱਲੀ ਫੀਲਡਿੰਗ ਕਰਕੇ ਆ ਜਾਂਦੇ ਕਈ ਪਲੇਅਰ ਇਹੋ ਜਿਹੇ ਮਤਲਬ ਕਿ ਮੇਰੇ ਹਮ ਉਮਰ ਹੀ ਲਾ ਲਓ ਇਹੋ ਜਿਹੇ ਪਲੇਅਰ ਇਕੱਲੀ ਕੀਪਿੰਗ ਕਰਦੇ ਆ ਵਿਚਾਰੇ ਚਲੇ ਜਾਂਦੇ ਆ ਤਾਂ ਮੈਨੂੰ ਉਹ ਚੀਜ਼ ਪਸੰਦ ਨਹੀਂ ਹੈ ਚਾਹੇ ਕ੍ਰਿਕਟ ਇਨਾਮ ਤੁਸੀਂ 2100 ਰੁਪਏ ਕਰ ਦਿਓ ਓਵਰ ਪੂਰੇ ਦਿਓ ਜਿਹੜੇ ਨਵੇਂ ਬੱਚੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਪਰ ਤੁਸੀਂ ਲੰਗਰ ਦੀ ਗੱਲ ਚੱਕੀ ਕਈ ਪਲੇਅਰਾਂ ਦੀ ਵੀ ਕਹਾਣੀ ਕਹਿਣਾ ਚਾਹੁੰਦੇ ਆ ਕਿ ਯਾਰ ਇਨਾਮ ਘੱਟ ਕਰ ਲਓ ਪਰ ਲੰਗਰ ਜ਼ਰੂਰ ਹੋਵੇ ਕਿਉਂਕਿ ਟੀਮਾਂ ਕੀ ਦੂਰੋਂ ਆਉਂਦੀਆਂ ਯਾਰ ਤੁਸੀਂ ਮੇਰੀ ਮੈਂ ਉਹੀ ਤਾਂ ਕਹਿ ਰਿਹਾ ਨਾ ਤੁਹਾਨੂੰ ਵੀ ਤੁਸੀਂ ਗਰਾਊਂਡ ਦੇ ਬਾਹਰ ਪੈਸੇ ਵੱਧ ਲਾ ਰਹੇ ਹੋ ਗਰਾਊਂਡ ਦੇ ਅੰਦਰ ਪੈਸੇ ਲਾਓ ਵਿਕਟ ਚੰਗੀ ਬਣਾਓ ਅੰਪਾਇਰ ਤੁਸੀਂ ਉਹ ਬਣਾ ਦਿੰਦੇ ਹੋ ਦੇਖੋ ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਮੈਂ ਵੀ ਪੰਜਾਬੀ ਹਾਂ ਮੈਂ ਵੀ ਪੇਂਡੂ ਹਾਂ ਇੱਕ ਕੁੜਤੇ ਪਜਾਮੇ ਵਾਲਾ ਜਿਹਨੂੰ ਨੌਲੇਜ ਨਹੀਂ ਹੈ ਤੁਸੀਂ ਉਹਨੂੰ ਅੰਪਾਇਰ ਖੜਾ ਦਿੰਦੇ ਹੋ ਵੀਰੇ ਅੰਪਾਇਰ ਤੁਸੀਂ 500-1000 ਰੁਪਏ ਦੇ ਅੰਪਾਇਰ ਕਿਉਂ ਨਹੀਂ ਬੁਲਾਉਂਦੇ ਜਿਹਦਾ ਜਿਹੜਾ ਸੀਨੀਅਰ ਹੋਵੇ ਅਲੀਲਾ ਡਾਇਲੌਗ ਸੀਗਾ ਅੰਪਾਇਰਿੰਗ ਕਰਦਾ ਸੀ ਬਿਲਕੁਲ ਸਹੀ ਆ ਪਰ ਉਸ ਚੀਜ਼ ਦੇ ਪੱਖ 'ਚ ਹੈ ਜਿਹੜੇ ਪੁਰਾਣੇ ਖਿਡਾਰੀ ਘਰੋਂ ਮਤਲਬ ਕਿ ਤੰਗ ਨੇ ਤੇ ਮਤਲਬ ਕਿ ਕਿਸੇ ਪਾਸੋਂ ਦੀ ਉਹਨਾਂ ਨੂੰ ਸਪੋਰਟ ਨਹੀਂ ਤੁਸੀਂ ਉਹਨਾਂ ਨੂੰ ਅੰਪਾਇਰ ਖੜਾਓ ਚੰਗੇ ਅੰਪਾਇਰ ਲਾਓ ਯਾਰ ਕਿਸੇ ਨੂੰ ਪਤਾ ਨਹੀਂ ਕੋਈ ਮੈਂ ਕਿਸੇ ਸਟਾਰ ਦਾ ਨਾਮ ਨਹੀਂ ਲਊਂਗਾ ਅਗਲਾ ਉਹਦਾ ਫੈਨ ਹੁੰਦਾ ਉਹਦਾ ਭਰਾ ਹੁੰਦਾ ਉਹਦਾ ਦੋਸਤ ਹੁੰਦਾ ਮਿੰਟ 'ਚ ਕਹਿ ਜਾਂਦਾ ਵੀ ਉਂਗਲ ਚੱਕ ਤੇ ਕੋਟ ਬਿਹਾਈਂਡ ਉਹ ਫਿਰ ਕ੍ਰਿਕਟ ਮਾੜੇ ਪਾਸੇ ਜਾ ਰਹੀ ਚੰਗੇ ਪਾਸੇ ਨਹੀਂ ਜਾ ਰਹੀ ਇਹ ਕਿਤੇ ਇਨਸੀਡੈਂਟ ਤੁਸੀਂ ਦੇਖਿਆ ਤੁਹਾਨੂੰ ਲੱਗਦਾ ਕੁਝ ਮੈਂ ਬਹੁਤ ਵਾਰ ਦੇਖਿਆ ਕੋਈ ਦੱਸ ਸਾਂਝਾ ਕਰ ਸਕਦੇ ਹੋ ਯਾਰ ਸਾਂਝਾ ਮੈਂ ਹੁਣੇ ਕਰ ਸਕਦਾ ਤੁਸੀਂ ਉਹ ਲਾ ਲਓ ਕੀ ਨਾਮ ਆਪਣਾ ਇੱਥੇ ਟੂਰਨਾਮੈਂਟ ਹੋਇਆ ਸੀਗਾ ਅੱਡਾ ਵਾਲੀ ਕੋਲੇ ਕੀ ਨਾਮ ਸੀ ਉਸ ਤੁਸੀਂ ਗਏ ਸੀ ਚਕੇਰੀਆਂ ਚਕੇਰੀਆਂ ਰੋਹਿਤ ਚੰਡੀਗੜ੍ਹ ਆਊਟ ਸੀ ਕੀ ਮੈਂ ਉੱਥੇ ਦੇਖ ਰਿਹਾ ਸੀ ਪਰ ਮੈਂ ਮੌਕੇ ਤੇ ਗਰਾਊਂਡ ਦੇ ਵਿੱਚ ਨਹੀਂ ਸੀ ਅੰਪਾਇਰ ਦੇ ਜੋ ਮੈਂ ਮੈਂ ਨਹੀਂ ਮੰਨਦਾ ਉਹ ਆਊਟ ਸੀਗਾ ਉੱਥੇ ਕੋਈ ਚੱਜ ਦਾ ਅੰਪਾਇਰ ਲਾਂਦੇ ਕੋਈ ਮੈਂ ਨਹੀਂ ਉਸ ਵੀਰੇ ਦਾ ਮੇਰੀ ਕੋਈ ਖੁੰਦਕ ਨਹੀਂ ਕਿਹੜਾ ਅੰਪਾਇਰ ਖੜਾ ਸੀ ਮੈਂ ਨਹੀਂ ਉਹਨੂੰ ਜਾਣਦਾ ਉਸ ਬੰਦੇ ਦਾ ਵੀਰੇ ਨਾਲ ਮੇਰੀ ਕੋਈ ਖੁੰਦਕ ਨਹੀਂ ਹੈ ਲੇਕਿਨ ਹੋ ਸਕਦਾ ਉਹ ਤੋਂ ਗਲਤ ਡਿਸੀਜਨ ਦਿੱਤਾ ਗਿਆ ਹੋਵੇ ਇਹੋ ਜਿਹਾ ਬਹੁਤ ਵਾਰ ਹੋਇਆ ਯਾਰ ਚੰਗੇ ਇੱਕ ਰੋਹਿਤ ਇੱਕ ਉੱਭਰਦਾ ਹੋਇਆ ਖਿਲਾੜੀ ਹੈ ਠੀਕ ਹੈ ਜੋ ਇਕੱਲਾ ਬੰਦਾ ਟੀਮ ਨੂੰ ਜਿਤਾ ਸਕਦਾ ਉੱਥੇ ਥੋੜੀ ਜਿਹੀ ਸ਼ਾਇਦ ਅੰਪਾਇਰ ਦੇ ਮੈਂ ਨਹੀਂ ਕਹਿੰਦਾ ਜਾਣ ਕੇ ਗਲਤ ਆਊਟ ਦਿੱਤਾ ਲੇਕਿਨ ਦਿੱਤਾ ਗਿਆ ਤਾਂ ਟੀਮ ਤਾਂ ਖਰਾਬ ਹੋਈ ਨਾ ਉੱਥੇ ਤੇ ਇਹੋ ਜਿਹਾ ਬਹੁਤ ਐਗਜ਼ਾਮਪਲ ਹੈ ਮੇਰੇ ਕੋਲੇ ਬਹੁਤ ਐਗਜ਼ਾਮਪਲ ਹੈ ਇਹੋ ਜਿਹਾ ਆਉਣ ਵਾਲੇ ਸਮੇਂ 'ਚ ਤੁਹਾਨੂੰ ਕੀ ਲੱਗਦਾ ਕ੍ਰਿਕਟ ਕਿੱਥੇ ਜਾਊਗੀ ਜੇ ਇੰਨੀਆਂ ਕਮੀਆਂ ਖਾਮੀਆਂ ਤੁਸੀਂ ਲੱਭੀਆਂ ਤੁਹਾਨੂੰ ਲੱਗਦਾ ਵੀ ਹੈਗਾ ਮੈਂ ਤੁਹਾਨੂੰ ਇੱਕ ਗੱਲ ਦਿਲ ਦੀ ਗੱਲ ਦੱਸ ਦਿੰਦਾ ਜੀ ਕਮੀਆਂ ਦੇ ਬਾਵਜੂਦ ਕ੍ਰਿਕਟ ਬਹੁਤ ਅੱਗੇ ਜਾਏਗੀ ਬਿਲਕੁਲ ਜਾਏਗੀ ਕੀ ਕਿੱਥੇ ਦੇਖਦੇ ਹੋ ਸ਼ੀਸ਼ਾ ਕੀ ਲੱਗਦਾ ਤੁਹਾਨੂੰ ਕ੍ਰਿਕਟ ਦਾ ਸ਼ੀਸ਼ਾ ਦੇਖੋ ਜੀ ਬਹੁਤ ਮੈਂ ਆਲ ਇੰਡੀਆ ਮੇਰੇ ਹਿਸਾਬ ਨਾਲ ਮੈਂ ਨਾਂ ਵਾਲੇ 15-20 ਮਤਲਬ 15 ਤੋਂ ਲੈ ਕੇ 20 ਮੁਲਕਾਂ ਤੱਕ ਘੁੰਮ ਕੇ
ਦੇ ਬੀਚਾਂ ਤੇ ਕਦੇ ਗੋਆ ਦੇ ਬੀਚਾਂ ਤੇ ਕਦੇ ਖੇਡ ਗਰਾਊਂਡਾਂ ਦੇ ਵਿੱਚ ਵਜ਼ੀਰ ਅਲੀ ਦੇਖਣ ਨੂੰ ਮਿਲਦਾ ਹੈ। ਕੰਮ ਕਾਰ ਕੀ ਹੈ ਲੋਕਾਂ ਦਾ ਸਵਾਲ ਹੈ। ਕੰਮ ਕੰਮ ਆਪਣਾ ਫਿਨਿਸ਼ ਗੁੜ ਦਾ ਜੀ ਜਿਹਨੂੰ ਆਇਰਨਸ ਬੋਲਦੇ ਆ ਤੇ ਟਰਾਂਸਪੋਰਟ ਵੀ ਆਪਣੇ ਕੋਲ ਟਰੱਕ ਵੀ ਆ ਜੀ। ਹੁਣ ਮੈਂ ਹੋਟਲ ਜਗ੍ਹਾ ਲੈ ਲਈ ਹੈ, ਬਾਰ ਐਂਡ ਕਲੱਬ ਬਹੁਤ ਮਤਲਬ ਕਿ ਵੱਡਾ ਪ੍ਰੋਜੈਕਟ ਹੈ, ਜਲਦੀ ਸਾਰੇ ਤੇ ਪਲੇਅਰਾਂ ਨੂੰ ਬੁਲਾਊਂਗਾ ਜ਼ਰੂਰ ਇੱਕ ਵਾਰੀ, ਜਿਹੜੇ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਸਭ ਨੂੰ ਇਨਵਾਈਟ ਕਰਕੇ ਪਾਰਟੀ ਕਰੂੰਗਾ। ਬਹੁਤ ਤਕੜਾ ਹੋਟਲ ਖੋਲਣ ਵਾਲਾ ਜਲਦੀ ਹੀ। ਹੋਰ ਕਿੰਨੇ ਸਾਲ ਵਜ਼ੀਰ ਅਲੀ ਕ੍ਰਿਕਟ ਖੇਡਣਾ ਮਨ ਦਾ ਸਰੀਰ? ਹਜੇ ਤਾਂ ਉਮੀਦ ਹੈਗੀ ਜੀ 5-6 ਸਾਲ ਹੋਰ ਖੇਲੂਗਾ। 5-6 ਸਾਲ ਕਿਉਂਕਿ ਮੈਂ 2-4 ਸਾਲ ਨਾ ਵਿੱਚ ਕ੍ਰਿਕਟ ਛੱਡਤੀ ਸੀ ਜਮਾਈ। 3-4 ਸਾਲ ਪਹਿਲਾਂ ਕ੍ਰਿਕਟ ਲੀਗ ਸ਼ੁਰੂ ਹੋਈ ਹੈ ਤੇ ਇਹ ਰਿਐਲਿਟੀ ਹੈ ਕਿ ਜੋ ਇੱਜ਼ਤ ਮੈਂ 20 ਸਾਲਾਂ 'ਚ ਨਹੀਂ ਕਮਾਈ ਉਹ ਪਿਛਲੇ 2-3 ਸਾਲਾਂ 'ਚ ਇੱਜ਼ਤ ਬਣ ਚੁੱਕੀ ਹੈ। ਮੇਰੇ ਇਸ ਏਰੀਏ 'ਚ ਚੰਗੇ ਫਰੈਂਡ ਸਰਕਲ ਬਣ ਗਿਆ ਹੈ, ਚੰਗੇ ਸਭ ਦੋਸਤ ਨੇ, ਚੰਗਾ ਪਿਆਰ ਮਿਲਦਾ ਹੈ, ਇੱਜ਼ਤ ਮਿਲਦੀ ਹੈ। ਤੁਸੀਂ ਬਹੁਤ ਵਧੀਆ ਲੀਗ ਜਿਹੜੀਆਂ ਆਰਗੇਨਾਈਜ਼ ਕਰਵਾਉਂਦੇ ਹੋ ਹੈਨਾ, ਅੱਗੇ ਵੀ ਤੁਹਾਡੇ ਪਲਾਨ ਨੇਗੇ, ਤੁਸੀਂ ਚਾਹੁੰਦੇ ਹੋ ਵੀ ਕ੍ਰਿਕਟ ਜਿਹੜੀ 2-2 ਓਵਰਾਂ ਤੋਂ 4-4 ਓਵਰਾਂ ਤੋਂ ਹਟ ਕੇ ਕਿਤੇ ਲੰਬੀ ਜਾਵੇ, ਜਿਵੇਂ ਤੁਸੀਂ ਅੱਜ ਵੀ ਥੋੜੀ ਇੱਥੇ ਇਕੱਠੇ ਹੋਏ ਆਪਾਂ ਬਠਿੰਡਾ ਦੇ ਵਿੱਚ। ਮੈਂ ਇੰਨੀ ਵਾਰੀ ਟੂਰਨਾਮੈਂਟ ਕਰਾਇਆ, ਕੋਈ ਬੰਦਾ ਕਹਿੰਦੇ 6 ਓਵਰ ਦਾ ਫਾਈਨਲ ਹੋ, ਇੱਕ ਵਾਰੀ ਅਸੀਂ 70,000 ਰੁਪਏ ਪ੍ਰਾਈਜ਼ ਰੱਖਿਆ ਸੀ, ਨੇਰਾ ਹੋ ਗਿਆ ਸੀ। ਮੈਂ ਦੋਨੇ ਟੀਮਾਂ ਨੂੰ ਅੱਧੇ ਅੱਧੇ ਪੈਸੇ ਦਿੱਤੇ, ਦੋ ਓਵਰ ਦਾ ਮੈਚ ਹੋ ਸਕਦਾ ਸੀ, ਲੇਕਿਨ ਮੈਂ ਉਸ ਨੂੰ ਉਹ ਨਹੀਂ ਕਰਦਾ। ਹੁਣ ਅਸੀਂ ਪਲਾਨ ਕਰ ਰਹੇ ਹਾਂ, ਕੱਲ ਬੈਠੇ ਸੀ। ਪਰ ਤੁਹਾਡੇ ਕਰੇ ਬਿਨਾ ਵੀ ਟੀਮ ਅੱਜ ਕੱਲ ਆਪਸ 'ਚ ਸਹਿਮਤੀ ਕਰ ਲੈਂਦੀ, ਫਾਈਨਲ ਅੱਧੋ ਅੱਧ ਕਰ ਲਾਂਗੇ। ਇਸ ਬਾਰੇ ਮੈਂ ਕੁਛ ਨੀ ਕਹਿਣਾ ਚਾਹੁੰਦਾ ਜੀ। ਹੁੰਦਾ ਕਿ ਨਹੀਂ ਹੁੰਦਾ? ਹੁੰਦਾ ਸ਼ੋਰ ਹੁੰਦਾ ਜੀ। ਦੇਖਿਆ ਤੁਸੀਂ? ਬਿਲਕੁਲ ਜੀ, ਕਿਹੜੇ ਕੱਪੜੇ ਦੇਖਿਆ? ਮੈਂ ਕਿਸੇ ਦਾ ਨਾਮ ਨਹੀਂ ਲਊਂਗਾ ਜੀ, ਜੇ ਪਾਰਟਿਕੂਲਰ ਕਿਸੇ ਨੂੰ ਪ੍ਰੋਬਲਮ। ਸਾਡੇ ਕੈਮਰੇ ਤੇ ਆ ਕੇ ਨਾਮ ਨਹੀਂ ਲੈਂਦੇ ਲੋਕੀ, ਜਦੋਂ ਮੈਂ ਪਿੱਛੇ ਬੈਕ ਆਫ ਕੈਮਰਾ ਹੁੰਦੇ ਤਾਂ ਸਾਰੀ ਗੱਲਾਂ ਬੋਲਦੇ। ਮੈਂ ਤੁਹਾਨੂੰ ਬੈਕ ਆਫ ਦੀ ਕੈਮਰਾ ਵੀ ਨਹੀਂ ਗੱਲ ਕਹੂੰਗਾ ਜੀ, ਲੇਕਿਨ ਇਹ ਰਿਐਲਿਟੀ ਹੈ, ਮੇਰੇ ਕੋਲ ਪ੍ਰੂਫ ਨੇ, ਮੈਂ ਕਿਸੇ ਦਾ ਨਾਮ ਨਹੀਂ ਲੈਂਦਾ। ਪਰ ਤੁਸੀਂ ਸੁਧਾਰਕ ਹੋ, ਤੁਸੀਂ ਚਾਹੁੰਦੇ ਹੋ ਕਿ ਖੇਡ ਦੇ ਵਿੱਚ ਸੁਧਾਰ ਹੋਵੇ, ਪਰ ਤੁਹਾਡਾ ਹੱਕ ਬਣਦਾ ਇਹ ਗੱਲ ਆ ਕੇ ਬੋਲਣਾ। ਇਹ ਪਾਰਟਿਕੂਲਰ ਜੀ, ਮੈਂ ਤਾਂ ਮੈਂ ਲਾਈਵ ਹੋ ਕੇ ਬੋਲ ਦੂੰਗਾ, ਮੈਂ ਕਿਹੜਾ ਕਿਸੇ ਤੋਂ ਕੁਛ ਲੈਣਾ ਜੀ। ਮੈਂ ਗੱਲ ਤੁਹਾਨੂੰ ਪਰਸਨਲੀ ਗੱਲ ਦੱਸਦਾ ਜੀ, ਮੇਰੇ ਹਿਸਾਬ ਨਾਲ ਜਿਹੜਾ ਬੰਦਾ ਮੇਰੇ ਨਾਲ 24 ਘੰਟੇ ਵੀ ਰਹਿ ਪਿਆ ਨਾ, ਉਹਨੂੰ ਪਤਾ ਲੱਗ ਗਿਆ ਵਜ਼ੀਰ ਦਾ ਨੇਚਰ ਕਿਹੋ ਜਿਹਾ। ਤੇ ਹਰ ਬੰਦਾ ਆਪਣਾ ਪਿੱਠ ਪਿੱਛੇ ਕਹਿੰਦੇ ਨਾ, ਪਿੱਠ ਪਿੱਛੇ ਵੀ ਮਾੜਾ ਨਹੀਂ ਕਹੇਗਾ ਜਿਹੜਾ ਬੰਦਾ ਇੱਕ ਵਾਰੀ ਮੇਰੇ ਨਾਲ ਵਰਤ ਲਿਆ, ਠੀਕ ਹੈ। ਸੋ ਉਹਨਾਂ ਨੂੰ ਪਤਾ ਹੈ, ਇਹਨੇ ਕਹਿ ਦੇਣਾ ਤੇ ਮੈਨੂੰ ਕੁਛ ਪਤਾ ਲੱਗਦਾ ਤੇ ਮੈਂ ਬੋਲ ਦਿੰਦਾ ਬਸ। ਪਸੰਦੀਦਾ ਪਲੇਅਰ ਕਿਹੜਾ ਤੁਹਾਡਾ ਆਪਦਾ ਅੱਜ ਦੀ ਕਰੰਟ ਸਿਚੁਏਸ਼ਨ ਦੇ ਅਕੋਰਡਿੰਗ, ਜੋ ਪਲੇਅਰ ਚੱਲ ਰਹੇ ਨੇ ਜਾਂ ਜੋ ਪਹਿਲਾਂ ਦਾ ਨਹੀਂ, ਅੱਜ ਜੋ ਵੀ ਓਵਰਆਲ ਆਪਾਂ ਗੱਲ ਕਰੀਏ, ਇੱਕ ਪਲੇਅਰ ਜੋ ਕਲਿੱਕ ਹੁੰਦਾ ਦਿਮਾਗ ਦੇ ਵਿੱਚ ਕੀ ਆ? ਨਹੀਂ, ਇੱਕ ਨਹੀਂ ਹੋਊਗਾ ਜੀ, 2-3 ਦੀ ਲਿਸਟ ਹੋਊਗੀ। 2-3 ਦੀ ਲਿਸਟ ਬੋਲੋ। ਤੁਸੀਂ ਲਾ ਲਓ ਸੰਦੀਪ ਸਿਲਕੀ ਹੈ ਜੀ ਤੇ ਜੋਂਟੀ ਗਵਿੰਦਾ ਜਿਹੜਾ ਜੀ ਤੇ ਗੋਰਾ ਬਠਿੰਡਾ, ਮੇਰੇ ਤਿੰਨਾਂ ਦਾ ਬਹੁਤ ਪ੍ਰੇਮ ਹੈ ਜੀ, ਬਹੁਤ ਹੀ ਮਤਲਬ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਇੰਨਾ ਪਿਆਰ ਹੈ ਜੀ। ਅੱਜ ਉਹ ਵੀ ਇੰਨੇ ਸਾਲ ਤੋਂ ਕ੍ਰਿਕਟ ਨਾਲ ਜੁੜੇ ਨੇ, ਤੁਸੀਂ ਵੀ ਇੰਨੇ ਸਾਲ ਤੋਂ ਕ੍ਰਿਕਟ ਦੀ ਸੇਵਾ ਕਰ ਰਹੇ ਹੋ, ਕਈ ਥਾਂ ਤੇ ਕਮੇਟੀਆਂ ਗਲਤ ਕਰ ਜਾਂਦੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਯਾਰ ਇਦੂ ਦਾ ਟੂਰਨਾਮੈਂਟ ਹੀ ਨਾ ਕਰਵਾਇਆ ਕਰੋ। ਹੁਣ ਇਹ ਪਿੱਛੇ ਜੇ ਮੈਨੂੰ ਵਟਸਐਪ ਤੇ ਫੇਸਬੁੱਕ ਤੇ, ਵਟਸਐਪ ਦਾ ਨੰਬਰ ਸ਼ਾਇਦ ਕਈਆਂ ਕੋਲੇ ਘੱਟ ਹੁੰਦਾ, ਫੇਸਬੁੱਕ ਤੇ ਬਹੁਤ ਮੈਸੇਜ ਆਉਂਦੇ ਰਹਿੰਦੇ ਨੇ, ਵੀਰੇ ਇਹਨਾਂ ਨੇ ਸਾਡੇ ਨਾਲ ਐਂ ਕੀਤਾ, ਇਹਦਾ ਨਾਲ ਐਂ ਕੀਤਾ। ਉਦੋਂ ਕਿਵੇਂ ਡੀਲ ਕਰਦੇ ਹੋ? ਡੀਲ ਫਿਰ ਜੀ ਜਦੋਂ ਮਟੀਰੀਅਲ ਇਕੱਠਾ ਹੋ ਜਾਂਦਾ, ਦਿਲ ਦੀ ਪੜਾਸ ਨਿਕਲਦੀ ਹੈ, ਇੱਕ ਆਸ ਕੋਲ ਦੂਜੇ ਪਾਸੇ ਰਹਿ ਹੋ ਜਾਂਦੀ, ਆਪਾਂ ਮਿੰਟ ਚ ਲਾਈਵ ਹੋ ਜਾਈਏ। ਆਪਸ ਚ ਵਿਵਾਦ ਵੀ ਵੱਧਦੇ ਹੋਣੇ ਲੋਕਾਂ ਦਾ, ਤੁਸੀਂ ਕਿਸੇ ਟੀਮ ਬਾਰੇ ਬੋਲਦੇ ਹੋ, ਕਿਸੇ ਪਲੇਅਰ ਬਾਰੇ ਬੋਲਦੇ ਹੋ ਲਾਈਵ ਹੋ ਕੇ? ਨਹੀਂ ਜੀ, ਟੱਚਵੁੱਡ ਮਤਲਬ ਕਿ ਇੰਨਾ ਪ੍ਰੇਮ, ਇੰਨੀ ਇੱਜ਼ਤ ਕ੍ਰਿਕਟ ਨੇ ਆਪਾਂ ਨੂੰ ਦਿੱਤੀ ਹੈ। ਦੇਖੋ ਪਿੱਠ ਪਿੱਛੋਂ ਕੁਝ ਵੀ ਕਹਿ ਦੇਣਗੇ ਵਜ਼ੀਰ ਨੇ ਮੇਰੇ ਬਾਰੇ ਇਹ ਬੋਲਤਾ, ਲੇਕਿਨ ਬੱਟਾ ਬੋਲਰਾਂ ਬਾਰੇ ਬਹੁਤ ਬੋਲਦੇ ਤੁਸੀਂ। ਬੱਟਾ ਬੋਲਰ ਜੀ, ਪਤਾ ਕੀ, ਅੱਜ ਕੱਲ ਇੰਟਰਨੈਸ਼ਨਲ ਕ੍ਰਿਕਟ 'ਚ ਜਰਕ ਚੱਲਦੀ ਹੈ, ਇਹਦਾ ਕੋਈ ਉਹ ਨਹੀਂ ਹੈ। ਤੁਸੀਂ ਜਾਂ ਤਾਂ ਕੈਮਰੇ ਕਲੀਅਰ ਲਾਓ, ਉਹਦੇ 'ਚ ਪਕੜੇ ਨਹੀਂ ਜਾਂਦੇ, ਜਦੋਂ ਕਿਸੇ ਦੇ ਛੱਕਾ ਪੈ ਜਾਏ। ਬਲੈਕ ਹੀ ਪੁੱਛੋ ਆ ਕੇ ਸਾਡੇ ਇੰਟਰਵਿਊ 'ਚ ਕਹਿ ਕੇ ਗਿਆ ਜੀ, ਮੈਂ ਉਹਨਾਂ ਤੇ ਕੀ ਦੁਨੀਆ ਕਈ ਅਸੀਂ, ਮੈਂ ਮੇਰਾ ਜਿਹੜਾ ਕੰਮ ਹੁੰਦਾ, ਮੈਂ ਆਡੀਅੰਸ 'ਚ ਆ ਕੇ ਬਹਿ ਜਾਂਦਾ, ਜੋ ਸਵਾਲ ਲੋਕਾਂ ਦੇ ਹੁੰਦੇ ਮੈਂ ਪਿੱਕ ਕਰ ਲੈਂਦਾ, ਕਹਿੰਦੇ ਵੀ ਉਹ ਵੱਟਾ ਮਾਰਦਾ, ਠੀਕ ਹੈ, ਅਗਲਾ ਕਲੀਅਰ ਕਰ ਗਿਆ ਕਿ ਮੇਰੇ ਤੇ ਕੈਮਰਾ ਲਾਓ। ਬਲੈਕੀ ਦਾ ਤੁਸੀਂ, ਮੈਂ ਉਦੋਂ ਇੰਟਰਵਿਊ ਸੁਣ ਰਿਹਾ ਸੀ, ਤੁਸੀਂ ਉਹ ਵਿਵਾਦ ਦੀ ਜਿਹੜੀ ਗੱਲ ਕੀਤੀ ਸੀ ਉਹ ਮੈਂ ਹੀ ਸੋਲਵ ਕਰਾਇਆ ਸੀਗਾ, ਉਹ ਮੈਂ ਹੀ ਕਾਨਫਰੰਸ ਲਾ ਕੇ ਦੋਨਾਂ ਦੀ ਗੱਲ ਕਰਵਾਈ, ਕਿਉਂ ਮੈਨੂੰ ਐਸੀ ਕ੍ਰਿਕਟ ਗਲਤ ਪਾਸੇ ਜਾ ਰਹੀ ਹੈ। ਉਦੋਂ ਪਿੰਡ ਵਾਲੇ ਮੈਨੂੰ ਫੋਨ ਕਰਦੇ ਰਹੇ ਕਿ ਵੀਰੇ ਅਸੀਂ ਪੰਜਾਬ 'ਚ ਖੇਲਣ ਜਾਣਾ, ਸਾਡੇ ਨਾਲ ਯੇ ਨਾ ਹੋ ਜੇ, ਵੇ ਨਾ ਹੋ ਜੇ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਮੈਂ ਹੈਗਾ, ਜਿੰਨਾ ਚਿਰ ਮੈਂ ਹੈਗਾ ਜਿਉਂਦਾ ਉਹਨਾਂ ਚਿਰ ਪੰਜਾਬ ਦੀ ਕ੍ਰਿਕਟ ਆਪਾਂ ਗਲਤ ਪਾਸੇ ਜਾਣ ਨਹੀਂ ਦਿੰਦੇ। ਲੇਕਿਨ ਜਿਹੜੀ ਗੱਲ ਤੁਸੀਂ ਬਲੈਕੀ ਦੀ ਕਹਿ ਰਹੇ ਹੋ, ਦੇਖੋ ਜੀ ਇੰਨਾ ਕੁ ਜਗ ਤਾਂ ਚੱਲਦਾ, ਬੰਦਾ ਇੰਨਾ ਫੜ ਲਾਉਂਦਾ ਹੈਗਾ, ਠੀਕ ਹੈ, ਜੇ ਕਿਤੇ ਕੈਮਰੇ ਤੋਂ ਬਿਨਾਂ ਉਹ ਫੜ ਨਹੀਂ ਸਕਦੇ ਆਪਾਂ। ਦੇਖੋ ਜੀ ਇੰਟਰਨੈਸ਼ਨਲ ਕ੍ਰਿਕਟ 'ਚ ਨਹੀਂ ਫੜਿਆ ਜਾਂਦਾ, ਠੀਕ ਹੈ, ਇੰਟਰਨੈਸ਼ਨਲ ਖਿਲਾੜੀ ਜਦੋਂ ਤੱਕ ਪੂਰੇ ਸਨੀਕੋਮੀਟਰ ਨਹੀਂ ਹੋਣਗੇ, ਉਹ ਵੀ ਰੱਬ ਕਰੇ ਮੇਰੇ ਜਾਂਦੇ ਜਾਂਦੇ ਉਹ ਦਿਨ ਆ ਜਾਏ ਕਿ ਆਪਣੇ ਟੈਨਿਸ 'ਚ ਵੀ ਥਰਡ ਅੰਪਾਇਰ ਤੇ ਸਨੀਕੋਮੀਟਰ ਆ ਜਾਏ ਬਸ। ਕੋਸਕੋ ਦੀ ਇੰਨੇ ਸਾਲ ਤੁਸੀਂ ਸੇਵਾ ਕਰਦੇ, ਇਹ ਸੇਵਾ ਕਹੋਗੇ ਕਿ ਇਹਨੂੰ ਵਪਾਰ ਕਹੋਗੇ ਤੁਸੀਂ? ਨਹੀਂ ਜੀ, ਵਪਾਰ ਤਾਂ ਕਹਿੰਦੇ ਲੋਕੀ ਕਿ ਬਿਜ਼ਨਸ ਹੈਗਾ ਕ੍ਰਿਕਟ ਦੇ ਨਾਲ ਜੁੜਿਆ ਹੋਇਆ। ਤੁਸੀਂ ਯਕੀਨ ਕਰੋਗੇ ਵਜ਼ੀਰ ਅਲੀ ਦਾ, ਇਹਨੂੰ ਅਤਿਸ਼ੋਕਤੀ ਤੁਸੀਂ ਬੋਲ ਦੋਗੇ ਕਿ ਹਰ ਟੂਰਨਾਮੈਂਟ 'ਚ ਸਾਡੇ ਇੱਥੇ ਯੂਸੀ ਕਮੇਟੀ ਬਣੀ ਹੋਈ
ਕਿ ਯਾਰ ਮੈਂ ਆ ਗਲਤੀ ਕਰ ਬੈਠਾ ਯਾਰ ਕ੍ਰਿਕਟ ਨੂੰ ਲੈ ਕੇ ਕ੍ਰਿਕਟ ਨਾਲ ਜੁੜੀ ਹੋਈ। ਸਮਝੀ ਤੁਸੀਂ ਇਹ ਗੱਲ ਸ਼ਾਇਦ ਤੁਹਾਨੂੰ ਪਤਾ ਹੈ ਨਹੀਂ ਪਤਾ ਇੱਕ ਜੈਪੁਰ ਤੇ ਮੇਰੇ ਤੇ ਫਿਕਸਿੰਗ ਦਾ ਕੇਸ ਹੈ। ਹਾਂਜੀ ਚੱਲ ਰਿਹਾ ਹੋਗਾ ਵੀ ਰਾਜਪੂਤਾਨਾ ਜਿਹੜੀ ਰਾਜਪੂਤਾਨਾ ਕਿਉਂਕਿ ਮੈਂ ਉਸ ਤੇ ਆਪ ਗੱਲ ਕਰਨਾ ਚਾਹੁੰਦਾ। ਦੇਖੋ ਮੈਨੂੰ ਉਹ ਇੰਨਾ ਪਤਾ ਨਹੀਂ ਸੀਗਾ ਕਿ ਅਸੀਂ ਇਸ ਵੱਲ ਜਾ ਰਹੇ ਹਾਂ ਪੁਲਿਸ ਕੇਸ ਹੋ ਜਾਏਗਾ ਜਾਂ ਇਹ ਕੁਝ ਹੋ ਜਾਏਗਾ, ਲੇਕਿਨ ਮੈਂ ਰੀਅਲਿਟੀ ਹੈ ਕਿ ਉਸ ਲੀਗਾ ਨਾਲ 100 ਘਰ ਚੱਲ ਰਿਹਾ ਸੀਗਾ, 100 ਬੱਚੇ ਆਪਦੀ ਫੀਸਾਂ ਪੜ ਰਹੇ ਸੀ, ਘਰ ਚਲਾ ਰਹੇ ਸੀ, ਮੈਨੂੰ ਉਸ ਚੀਜ਼ ਦਾ ਪਛਤਾਵਾ ਨਹੀਂ। ਲੇਕਿਨ ਮੈਂ ਨਿਊ ਸਪੋਰਟਸ ਬਿਲਕੁਲ ਬਿਲਕੁਲ ਜੀ ਦੇਖੋ ਅੱਜ ਦੇ ਟਾਈਮ ਚ BCC ICC ਮੈਂ ਤੁਹਾਨੂੰ ਵਟਸਐਪ ਫੋਨ ਕਰਕੇ ਦਿਖਾ ਸਕਦਾ, ਮੇਰੇ ਸਭ ਟੱਚ ਚ ਨੇ, ਸਭ ਮੇਰੇ ਨਾਲ ਗੱਲਾਂ ਕਰਦੇ ਨੇ। ਹੋ ਸਕਦਾ ਮੈਂ ਉਹਨਾਂ ਨੇ ਪਿਆਦਾ ਬਣਾ ਰੱਖਿਆ, ਮੈਂ ਉਹਨਾਂ ਨੂੰ ਬਹੁਤ ਗਾਈਡ ਕਰਦਾ। ਇੰਟਰਨੈਸ਼ਨਲ ਕ੍ਰਿਕਟ ਕਿਤੇ ਵੀ ਛੋਟੀ ਲੀਗ ਹੋ ਰਹੀ ਹੈ, ਤੁਸੀਂ ਲਾਈਵ ਕਰੋਗੇ, ਇਹ BCC ICC ਦੇਖ ਲਈ ਨੋਰਮਲ ਗੱਲ ਹੈ। ਮੈਂ ਕਿਸੇ ਨਾਮ ਨਹੀਂ ਲੈਣਾ ਚਾਹੀਦਾ, ਚੇਅਰਮੈਨ ਨੇ ICC ਦੇ ਮੇਰੇ ਨਾਲ ਲਗਭਗ ਹਫ਼ਤੇ ਚ ਇੱਕ ਅੱਧੀ ਵਾਰੀ ਗੱਲ ਹੁੰਦੀ ਹੈ ਕਿ ਵਜ਼ੀਰ ਫਲਾਨੀ ਥਾਂ ਇਹ ਹੋ ਗਿਆ ਫਲਾਨੀ ਥਾਂ, ਮੈਂ ਉਹਨਾਂ ਨੂੰ ਗਾਈਡ ਵੀ ਕਰਦਾ, ਲੇਕਿਨ ਮੈਂ ਉਹ ਗਲਤੀ ਨਹੀਂ ਕਹੂੰਗਾ, ਮੈਂ ਬੇਵਕੂਫੀ ਕਹੂੰਗਾ ਉਸ ਚੀਜ਼ ਨੂੰ, ਕਿਉਂਕਿ ਮੈਨੂੰ ਪਤਾ ਹੀ ਨਹੀਂ ਸੀ ਕਿ ਇਹ ਗੱਲ ਇੱਥੋਂ ਤੱਕ ਚੱਲੀ ਜਾਏਗੀ। ਸਮਝੀ ਤੁਸੀਂ, ਤੁਹਾਨੂੰ ਨਹੀਂ ਪਤਾ, ਲੇਕਿਨ ਇਹ ਗੱਲ ਮੈਂ ਕਹੂੰਗਾ। ਕਾਫੀ ਪਲੇਅਰਾਂ ਦੇ ਕੇਸ ਚੱਲ ਰਹੇ ਹੋ ਉਸ, ਉਹਦਾ ਕੁਝ ਨਹੀਂ ਹੋਣਾ ਜੀ, 3 ਸਾਲ ਹੋ ਗਏ ਉਹ ਨਹੀਂ ਹੋਇਆ ਕਿ ਨਾ ਮੈਂ ਚਲਾਨ ਪੇਸ਼ ਨਹੀਂ ਹੋਇਆ, ਉਹਦੇ ਚ 22 ਜਿੱਤ ਸਭ ਬਰੀ ਹੋਣਗੇ, ਤੇ ਉਦੋਂ ਬਾਅਦ ਮੈਂ BCCI ਚਾਹੇ ਗੱਲ ਸੁਣ ਲੈ, ਮੈਂ ਮਾਨਹਾਨੀ ਦਾ ਦਾਅਵਾ ਵੀ ਠੋਕਾਂਗਾ ਇਹਨਾਂ ਦੇ। ਤੁਹਾਨੂੰ ਲੱਗਦਾ ਕਿ ਇਹ ਜਿਹੀ ਲੀਗ ਤੁਸੀਂ ਦੁਬਾਰੇ ਕਰਵਾ ਪਾਓਗੇ? ਨਹੀਂ ਸਰ, ਕਰਵਾਉਣ ਦੀ ਲੋੜ ਹੀ ਨਹੀਂ। ਸਾਨੂੰ ਉਸ ਟਾਈਮ ਬੇਵਕੂਫੀ ਸੀ, ਪਤਾ ਨਹੀਂ ਸੀ ਕਿ ਇਹ ਕੰਮ ਹੁੰਦਾ ਹੈ, ਸਾਨੂੰ ਇਹ ਨਹੀਂ ਪਤਾ ਸੀ ਇਹ ਤਾਂ ਪੁਲਿਸ ਕੇਸ ਹੈ। ਨੋ ਰੀਅਲਟੀ ਟੱਚ ਵੁੱਡ ਇਸ ਚੀਜ਼ ਦਾ ਮੈਨੂੰ ਨਹੀਂ ਪਤਾ ਸੀਗਾ, ਜੇ ਪਤਾ ਹੁੰਦਾ ਉਦੋਂ ਬਾਅਦ ਆਪਾਂ ਕੁਝ ਕਰਵਾਇਆ ਵੀ ਨਹੀਂ। ਇੰਨੀਆਂ ਬੇਬਾਕ ਗੱਲਾਂ ਕਰਦੇ ਹੋ, ਕਦੇ ਮਨ ਦੇ ਵਿੱਚ ਡਰ ਆਉਂਦਾ? ਨਹੀਂ ਜੀ ਨਹੀਂ, ਡਰ ਆਪਾਂ ਬਹੁਤ ਪੰਜਾਬੀ ਚ ਕਹਿੰਦੇ ਕਿੱਲਣਾ ਬੰਨਿਆ ਹੋਇਆ, ਆਪਾਂ ਪੰਜਾਬੀ ਚ ਠੇਠ ਬੇਬਾਕ ਬੰਦੇ ਆ, ਨਾ ਕਿਸੇ ਤੋਂ ਡਰੀਏ, ਕੱਲੇ ਮੇਰੇ ਡੈਡੀ ਤੋਂ ਡਰਦੇ ਆਪਾਂ ਲਾਈਫ ਚ, ਕਿਸੇ ਤੋਂ ਨਾ ਡਰੀਏ ਤੇ ਨਾ ਡਰਾਂਗੇ ਜਿੰਨਾ ਚਿਰ ਜੀਵਾਂਗੇ। ਕਿੰਗ ਖਾਨ ਜੋ ਲਾਇਆ ਨਾ, ਲੋਕਾਂ ਨੇ ਲਾਇਆ ਜੋ ਟੈਗ ਲਾਇਆ, ਆਪਾਂ ਉਸ ਨਾਲ ਟੈਗ ਨਾਲ ਜੀਵਾਂਗੇ ਤੇ ਉਹਦੇ ਨਾਲ ਮਰਾਂਗੇ, ਨਾ ਕਿਸੇ ਤੋਂ ਡਰੀਏ, ਨਾ ਡਰਨ ਦੀ ਲੋੜ ਆਪਾਂ। ਪਸੰਦੀਦਾ ਜਗ੍ਹਾ ਕਿਹੜੀ ਹੈ ਵਰਲਡ ਦੇ ਵਿੱਚ, ਇਹਨੇ ਦੇਸ਼ ਘੁੰਮ ਲਏ? ਮੈਨੂੰ ਮਾਲਦੀਪ ਤੇ ਦੁਬਈ ਜ਼ਿਆਦਾ ਪਸੰਦ ਹੈ। ਦੁਬਈ ਜ਼ਿਆਦਾ? ਇੰਡੀਆ ਦੇ ਵਿੱਚ ਕਿਹੜੀ ਜਗ੍ਹਾ ਪਸੰਦ ਹੈ? ਬੰਬੇ ਫੇਵਰਟ ਸ਼ਹਿਰ ਹੈ, ਬੰਬੇ ਜਦੋਂ ਜਾਂਦਾ ਮੈਂ ਮਤਲਬ ਕਿ ਮਨ ਨਹੀਂ ਕਰਦਾ ਮੇਰਾ ਆਉਣ ਨੂੰ, ਬਿਲਕੁਲ ਹੀ ਮਨ ਨਹੀਂ ਕਰਦਾ। ਜਿਵੇਂ ਸਕੂਲੋਂ ਬੱਚੇ ਮਤਲਬ ਕਿ ਸਕੂਲ ਜਾਣ ਵੇਲੇ ਰੋਂਦੇ ਨਾ, ਮੇਰਾ ਮਨ ਦੁਖੀ ਹੁੰਦਾ ਬੰਬੇ ਤੋਂ ਆਉਣ ਲੱਗ। ਆਪਦੇ ਬੇਟੇ ਨੂੰ ਕਿਹੜੀ ਸਟ੍ਰੀਮ ਦੇ ਵਿੱਚ ਪਾਓਗੇ, ਕਿਹੜੀ ਗੇਮ ਖਿਲਾਓਗੇ, ਉਹਨੂੰ ਸਟੱਡੀ ਵੱਲ ਜ਼ਿਆਦਾ ਕਰੋ? ਦੇਖੋ ਜੀ, ਮੈਂ ਬੱਚੇ ਤੇ ਕੋਈ ਪ੍ਰੈਸ਼ਰ ਨਹੀਂ ਪਾਊਂਗਾ, ਕ੍ਰਿਕਟ ਤਾਂ ਬਹੁਤ ਹੀ ਮਤਲਬ ਕਿ ਉਹਦੇ ਹੋਇਆ, 2.5 ਸਾਲ ਦਾ ਸੀ, ਲੈਫਟੀ ਬਾਲ ਪਾ ਲੈਂਦਾ, ਰਾਈਟੀ ਬਾਲ ਪਾ ਲੈਂਦਾ, 2.5 ਸਾਲ ਦਾ ਸੀਗਾ ਉਦੋਂ ਦਾ, ਯਾਨੀ 3.5 ਸਾਲ ਉਹਨੂੰ ਲੈ ਕੇ ਕਿਹੜੇ ਡ੍ਰੀਮ ਦੇਖੇ ਹੋਏ ਨੇ? ਡ੍ਰੀਮ ਦੇਖੋ ਜੀ, ਡ੍ਰੀਮ ਦੇਖਣੀ ਨਹੀਂ ਚਾਹੀਦੀ, ਉਹ ਬੱਚੇ ਨੂੰ ਜੋ ਕੁਛ ਕਰਨਾ ਚਾਹੇ ਉਹ ਕਰੇ ਜੀ। ਬਾਕੀ ਮੇਰਾ ਮਤਲਬ ਕਿ ਮਨ ਹੈ ਕਿ ਦੇਖੋ ਇੰਡੀਆ ਚ ਹੋ ਗਿਆ, ਬਹੁਤ ਬਹੁਤ ਜ਼ਿਆਦਾ ਟੈਲੈਂਟ ਹੈ, ਠੀਕ ਹੈ, ਟਰਾਈ ਕਰੂੰਗਾ, ਜੇ ਇੱਥੇ ਮਿਲਿਆ ਨਹੀਂ ਮਿਲਿਆ, ਨਹੀਂ ਤਾਂ ਕਿਤੇ ਨਾ ਕਿਸੇ ਕੰਟਰੀ ਵੱਲੋਂ ਖਿਲਾ ਦੂੰਗਾ ਜੀ। ਉਮੀਦ ਕਰਦੇ? ਬਿਲਕੁਲ ਬਿਲਕੁਲ ਜੀ, ਕਿਉਂਕਿ ਹੁਣ ਨੌਲੇਜ ਆਪਦੇ ਕੰਟੈਕਟਸ ਤੇ ਇੰਨਾ ਭਰੋਸਾ ਹੈ ਕਿ ਤੁਹਾਨੂੰ ਲੱਗਦਾ ਕਿ ਮੈਂ ਆਪਦੇ ਬੈਟੇ ਦੇ ਅੰਦਰ ਇਹ ਜੀ ਵਿਲ ਪਾਵਰ? ਨਹੀਂ ਨਹੀਂ, ਟੈਲੈਂਟ ਤੇ ਜੀ, ਜੇ ਲਿੰਕਾਂ ਨਾਲ ਖਿਲਾਣੇ ਹੁਣ ਤਾਂ ਸਿਲਕੀ ਆਪਣਾ ਮਤਲਬ ਕਿ ਜਵਾਕ ਹੈ ਜੋ ਪਤਾ ਨਹੀਂ ਕਿੱਥੇ ਖਿਲਾਉਣ ਦਾ, ਆਪਣੇ ਲਿੰਕ ਪਰਮਾਤਮਾ ਦੀ ਦੇਵਾ ਨਾਲ ਬਹੁਤ ਵਧੀਆ ਬਣੇ ਹੋਏ ਨੇ, ਚੰਗੇ ਤਰੀਕੇ ਨਾਲ ਬਣੇ ਹੋਏ, ਮਾੜੇ ਤਰੀਕੇ ਨਾਲ ਨਹੀਂ ਬਣੇ ਹੋਏ। ਸੋ ਤੁਸੀਂ, ਸਮਾਂ ਥੋੜਾ ਘੱਟ ਹੈ ਤੇ ਬਹੁਤਾ ਲੰਬਾ ਚੱਲ ਜਾਂਦਾ, ਦੁਬਾਰੇ ਫਿਰ ਕਦੇ ਆਪਾਂ ਸਭ ਬਣਾਵਾਂਗੇ, ਬੇਬਾਕ ਗੱਲਾਂ ਕਰ ਲਈ ਤੁਹਾਡੇ ਨਾਲ। ਬਿਲਕੁਲ ਬਿਲਕੁਲ, ਤੇ ਤੁਸੀਂ ਕੀਤੀਆਂ ਵੀ ਬੇਬਾਕ ਗੱਲਾਂ ਕਾਫੀ, ਜਿਹੜੇ ਸਵਾਲ ਮੇਰੇ ਜ਼ਹਿਨ ਦੇ ਵਿੱਚ, ਸ਼ਾਇਦ ਉਸੇ ਕਰਕੇ ਬਦਨਾਮ ਹੈ ਜੀ, ਤੁਸੀਂ ਬੇਬਾਕ ਗੱਲਾਂ ਕਰਦੇ? ਨਹੀਂ, ਆਪ ਜਿਹਦਾ ਨਾਮ ਬਦਨਾਮ ਹੋ, ਕੀ ਹੋਇਆ ਜੇ ਮਸ਼ਹੂਰ ਬਦਨਾਮ ਹੋਏ, ਮਤਲਬ ਮਸ਼ਹੂਰੀ ਤਾਂ ਹੈਗੀ ਹੈ। ਬਿਲਕੁਲ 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 ਜੀ, ਆਪਾਂ ਨੂੰ ਇੰਨੀ ਕੀ ਮਸ਼ਹੂਰੀ ਤਾਂ ਮਿਲੀ ਹੋਈ ਹੈ ਤੁਹਾਨੂੰ, ਬੰਦਾ ਜੋ ਮਿਲੇ ਹੱਥ ਮਿਲਾ ਕੇ, ਲੋਕੀ ਜਾਣ ਬੁੱਝ ਕੇ ਬਦਨਾਮੀ ਖੱਟ ਲੈਂਦੇ ਆ ਕਿ ਸਾਨੂੰ ਮਸ਼ਹੂਰੀ ਮਿਲ ਜੇ। ਨਹੀਂ ਨਹੀਂ, ਉਹਦਾ ਕਿਸਮਤ ਦੇ ਹੱਥ ਚ ਹੈ ਜੀ, ਜੋ ਬਦਨਾਮੀ ਹੋਣੀ ਹੋਈ ਹੋਵੇਗੀ, ਆਪਦਾ ਮਨ ਸਾਫ਼ ਹੋਣਾ ਚਾਹੀਦਾ, ਆਪਣੀ ਜ਼ਿੰਦਗੀ ਦੇ ਕਰੀਤ ਹੈ ਜੀ, ਇੱਕ ਤਾਂ ਕਿਸੇ ਗਰੀਬ ਦਾ ਦਿਲ ਨਾ ਦੁਖਾਓ, ਇੱਕ ਰਾਤ ਨੂੰ ਨੀਂਦ ਸੌਖੀ ਆ ਜੇ ਕਰੇ ਜਾ ਕੇ, ਬਸ ਆਪਣੇ ਵਾਸਤੇ ਉਹੀ ਬਹੁਤ ਕੁਛ ਹੈ। ਇਹ ਸਨ ਸਾਡੇ ਨਾਲ ਬਾਈ ਵਜ਼ੀਰ ਅਲੀ, ਬੇਬਾਕ ਖੁੱਲੀਆਂ ਗੱਲਾਂ ਕੀਤੀਆਂ, ਬੜੇ ਸਵਾਲ ਲੋਕਾਂ ਦੇ ਜ਼ਿਹਨ ਦੇ ਜਿਹੜੇ ਸੀਗੇ, ਮੈਨੂੰ ਲੱਗਦਾ ਮੈਂ ਕੁਝ ਪੂਰੇ ਕੀਤੇ, ਜਿਹੜੇ ਰਹਿ ਕੇ ਜ਼ਰੂਰ ਅਸੀਂ ਅਗਲੇ ਇੰਟਰਵਿਊ 'ਚ ਕਰਾਂਗੇ। ਸਾਡੇ ਚੈਨਲ ਦੇ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰ ਲਿਓ, ਮੈਨੂੰ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਸਾਡੇ ਨਾਲ ਜੁੜ ਸਕਦੇ ਹੋ। ਹੋਰ ਕਿਹੜੇ ਪਲੇਅਰ ਦਾ ਇੰਟਰਵਿਊ ਕਰੀਏ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਮੈਨਸ਼ਨ ਕਰਿਓ। ਬਾਈ ਦਾ ਸੁਭਾਅ ਕਿੱਦਾਂ ਲੱਗਿਆ ਇਹ ਵੀ ਜ਼ਰੂਰ ਮੈਨਸ਼ਨ ਕਰਿਓ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।